ਕਹਿੰਦੇ ਹਨ ਕਿ ਇਨਸਾਨ ਦੀ ਹਾਰ ਉਦੋਂ ਹੁੰਦੀ ਹੈ ਜਦੋਂ ਇਨਸਾਨ ਇਹ ਮੰਨ ਲਵੇ ਕਿ ਉਹ ਹਾਰ ਚੁੱਕਿਆ ਹੈ ਪਰ ਦੁਨੀਆ ਵਿੱਚ ਜੇਕਰ ਕੋਈ ਸਾਨੂੰ ਹਰਾ ਸਕਦਾ ਹੈ ਤਾਂ ਉਹ ਕੋਈ ਹੋਰ ਨਹੀਂ ਅਸੀਂ ਖੁਦ ਹਾਂ ਜਿਸ ਦਿਨ ਅਸੀਂ ਇਹ ਮੰਨ ਲਿਆ ਕਿ ਅਸੀਂ ਹੁਣ ਜਿੱਤ ਨਹੀਂ ਸਕਦੇ ਤਾਂ ਅਸੀਂ ਇਸ ਦੁਨੀਆ ਵਿੱਚ ਬੇਕਾਰ ਹਾਂ ਤਾਂ ਉਸ ਦੇ ਬਾਅਦ ਸਾਡੀ ਜਿੱਤ ਕਿਸੇ ਵੀ ਤਰੀਕੇ ਨਾਲ ਨਹੀਂ ਹੋ ਸਕਦੀ ਘਰ ਦੇ ਮੰਜੇ ਤੇ ਬੈਠਾ ਮੈਡਲਾਂ ਦੀਆਂ ਗੁੰਝਲਾਂ ਨੂੰ ਸੁਲਝਾ ਰਿਹਾ ਇਹ ਨੌਜਵਾਨ ਸ਼੍ਰੀਪਾਲ ਸਿੰਘ ਜੋ ਕਿ ਬਚਪਨ ਵਿੱਚ ਇੱਕ ਹਾਦਸੇ 'ਚ ਆਪਣੇ ਹੱਥ ਪੈਰ ਗੁਆ ਚੁੱਕਿਆ ਹੈ ਪਰ ਇਸ ਦੇ ਬਾਵਜੂਦ ਇਸ ਨੌਜਵਾਨ ਨੇ ਹਾਰ ਨਹੀਂ ਮੰਨੀ ਤੇ ਇਸ ਨੌਜਵਾਨ ਨੇ ਅਪਾਹਜ ਹੋਣ ਦੇ ਬਾਵਜੂਦ ਇੱਕ ਚੰਗਾ ਦੌੜਾਕ ਬਣ ਕੇ ਦਿਖਾਇਆ ਸਰ 2006 'ਚ ਮੈਂ 11 ਸਾਲ ਦਾ ਸੀ ਜਦੋਂ ਕਿ ਮੇਰੇ ਦਾਦਾ ਜੀ ਡੈਥ ਹੋਈ ਸੀ ਤੇ ਮਜਬੂਰਨ ਮੈਨੂੰ ਵੀ ਪੱਠੇ ਕੁਤਰਨ ਤੇ ਕੰਮ ਕਰਨਾ ਪਿਆ ਜੀ ਕਿਸੇ ਦਿੱਕਤ ਕਰਕੇ ਜੀ ਤੇ ਉਹਦੇ ਵਿੱਚ ਮੇਰੇ ਪੱਠੇ ਕੁਤਰਿਆ ਸੀ ਘਰੇ ਜੀ ਤੇ ਇੰਜਨ ਤੇ ਸੀ ਉਹਦੇ ਵਿੱਚ ਮੇਰੇ ਹੱਥ ਕੱਟਿਆ ਗਿਆ ਸੀ ਜੀ ਉਸ ਤੋਂ ਬਾਅਦ ਹੱਥ ਕੱਟਣ ਤੋਂ ਬਾਅਦ ਡਾਕਟਰ ਐਮ ਐਮ ਸਿੰਘ ਫਾਇਲ ਕਰ ਤੇ ਮੇਰਾ ਇਲਾਜ ਹੋਇਆ ਪ੍ਰੋਪਰ ਜੀ ਉਸ ਤੋਂ ਬਾਅਦ ਮੈਂ 6th ਕਲਾਸ 'ਚ ਐਡਮਿਸ਼ਨ ਲਈ ਜੀ ਐਡਮਿਸ਼ਨ ਲੈਣ ਤੋਂ ਬਾਅਦ ਮੈਂ ਸਕੂਲ ਟਾਈਮ ਵੀ ਪੜ੍ਹਾਈ 'ਚ ਠੀਕ ਸੀਗਾ ਜੀ ਪਰ ਮੈਨੂੰ ਜਦੋਂ ਬੱਚੇ ਖੇਡ ਰਹੇ ਸੀ ਸਪੋਰਟਸ ਵੱਲ ਜੀ ਮੇਰਾ ਇਹ ਸੀ ਕਿ ਹਾਂ ਆਮ ਬੱਚੇ ਖੇਡ ਰਹੇ ਨੇ ਮੈਂ ਵੀ ਖੇਡਾਂ ਜੀ ਪਰ ਮੈਨੂੰ ਇਹ ਲੱਗਿਆ ਕਿ ਆਮ ਬੱਚਿਆਂ ਵਾਂਗੂ ਮੈਂ ਨਹੀਂ ਖੇਡ ਸਕਦਾ ਜੀ ਟੀਚਰ ਸੀ ਉਹ ਵੀ ਕਹਿੰਦੇ ਤੂੰ ਨਹੀਂ ਖੇਡ ਸਕਦਾ ਬਟ ਸਟੂਡੈਂਟ ਵੀ ਕਹਿੰਦੇ ਨਹੀਂ ਖੇਡ ਸਕਦਾ ਪਰ ਇਸ ਨੂੰ ਮੈਂ ਮਜ਼ਬੂਤ ਹੋ ਕੇ ਇਹਨਾਂ ਨਾਲ ਲੜਨ ਦੀ ਕੋਸ਼ਿਸ਼ ਕੀਤੀ ਜੀ ਅਤੇ 2006 ਤੋਂ ਹੀ ਮੈਂ ਇਸ ਗੇਮ ਵੱਲ ਪੈ ਗਿਆ ਜੀ ਜਦੋਂ 2009 ਦੇ ਵਿੱਚ ਨੈਸ਼ਨਲ ਡਿਗਰੀ ਕਾਲਜ ਬਣਿਆ ਜੀ ਇਹਨਾਂ ਦੇ 200 ਮੀਟਰ ਟਰੈਕ ਸੀ ਜੀ ਮੈਂ ਇੱਥੇ ਪ੍ਰੋਪਰ ਪ੍ਰੈਕਟਿਸ ਕਰਨੀ ਸਟਾਰਟ ਕੀਤੀ ਜੀ ਬਿਨਾਂ ਕੋਚ ਤੋਂ ਔਰ ਮੈਂ 2010 ਦੇ ਵਿੱਚ ਸਕੂਲ ਗੇਮਸ ਦੇ ਵਿੱਚ ਚੈਂਪੀਅਨ ਬਣਿਆ ਡਿਸਟ੍ਰਿਕਟ ਲੈਵਲ 'ਤੇ ਜੀ ਉਹ ਸਟੇਟ ਲੈਵਲ 'ਤੇ ਪਾਰਟੀਸਪੇਸ਼ਨ ਕੀਤਾ ਜੀ ਉਸ ਤੋਂ ਬਾਅਦ ਮੇਰਾ ਹੌਸਲਾ ਬਣਿਆ ਕਿ ਮੈਂ ਹਾਂ ਗੇਮ ਕਰ ਸਕਦਾ ਬਹੁਤ ਵਧੀਆ ਪ੍ਰੋਪਰ ਨਾਲ ਉਸ ਤੋਂ ਬਾਅਦ ਮੈਂ ਪੈਰਾਲੰਪਿਕ ਗੇਮਸ ਜੁਆਇਨ ਕੀਤਾ ਜੀ ਜਿਹਦੇ ਵਿੱਚ ਡਿਸਬਿਲਟੀ ਪਰਸਨ ਹੀ ਪਾਰਟੀਸਪੇਸ ਕਰਦੀਆਂ ਨੇ ਇਹ ਸਪੈਸ਼ਲੀ ਇੱਕ ਪੈਰਾਲੰਪਿਕ ਪੈਰਾ ਸਪੋਰਟਸ ਗੇਮ ਹੈਗੀ ਜੀ ਜਿਹਦੇ ਵਿੱਚ ਮੈਂ ਵੀ 2011-12 ਤੋਂ ਸਟਾਰਟ ਕੀਤਾ ਜੀ ਉਸ ਤੋਂ ਬਾਅਦ ਮੈਨੂੰ ਇਹ ਲੱਗਿਆ ਕਿ ਹਾਂ ਇਹਦੇ ਵਿੱਚ ਮੇਰਾ ਫਿਊਚਰ ਬਣ ਸਕਦਾ ਇਹਦੇ ਲਈ ਮੈਂ ਕੰਟੀਨਿਊ ਗੇਮ ਕਰਦਾ ਰਿਹਾ ਜੀ 2013 ਤੋਂ ਲੈ ਕੇ 2016-17 ਤੱਕ 18 ਤੱਕ ਮੈਡਲਿਸਟ ਬਣਿਆ ਨੈਸ਼ਨਲ 'ਚੋਂ ਮੈਂ ਸਟੇਟ 'ਚੋਂ ਵੀ ਨੈਸ਼ਨਲ ਲੈਵਲ ਤੋਂ ਵੀ ਜੀ ਬਟ ਮੈਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਣ ਲਈ ਮੈਂ ਬਹੁਤ ਕੋਸ਼ਿਸ਼ ਕੀਤੀ ਜੀ ਪਰ ਪਰਿਵਾਰ ਇੰਨਾ ਕਿ ਫੈਮਿਲੀ ਬਹੁਤ ਗਰੀਬ ਹੈ ਜੀ ਪਾਪਾ ਲੇਬਰ ਕਰਦੇ ਆ ਜੀ ਉਹਦੇ ਕਰਕੇ ਮੈਂ ਇੰਟਰਨੈਸ਼ਨਲ ਤਾਂ ਨਹੀਂ ਖੇਡ ਸਕਿਆ ਜੀ ਕਿਸੇ ਕਾਰਨ ਕਰਕੇ ਰਹਿ ਗਿਆ ਮੈਂ ਜੀ ਅੱਜ ਵੀ ਮੈਂ ਇਹ ਮਿਹਨਤ ਕਰ ਰਿਹਾ ਕਿ ਮੈਂ ਇੰਟਰਨੈਸ਼ਨਲ ਖੇਡਾਂ ਜੀ ਇੰਡੀਆ ਨੂੰ ਰੀਪ੍ਰਜੈਂਟ ਕਰਾਂ ਜੀ ਅੱਜ ਤੱਕ ਮੈਂ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਾਰੀਆਂ ਐਪਲੀਕੇਸ਼ਨਾਂ ਦੇ ਚੁੱਕਿਆ ਡੀ ਸੀ ਸਾਹਿਬ ਨੂੰ ਵੀ ਜੀ MLA ਸਾਹਿਬ ਨੂੰ ਜਦੋਂ ਸੁਰਜੀਤ ਕੁਮਾਰ ਜਾਣੀ ਸੀ ਉਹਨਾਂ ਨੂੰ ਵੀ ਜੀ ਹੁਣ MLA ਇਹਨਾਂ ਨੂੰ ਵੀ ਦਿੱਤੀਆਂ ਜੀ ਪਰ ਇਹਨਾਂ ਨੇ ਕਿਸੇ ਤਰ੍ਹਾਂ ਦੀ ਮੇਰੀ ਕੋਈ ਸੁਣਾਈ ਨਹੀਂ ਕੀਤੀ ਅੱਜ ਤੱਕ ਸਕੂਲੀ ਖੇਡਾਂ ਤੋਂ ਲੈ ਕੇ ਇਸ ਨੌਜਵਾਨ ਨੇ ਕਈ ਖਿਤਾਬ ਆਪਣੇ ਨਾਮ ਕਰਵਾਏ ਜਿਸ ਤੋਂ ਬਾਅਦ ਹੁਣ 5 ਵਾਰ ਨੈਸ਼ਨਲ ਚੈਂਪੀਅਨ ਰਹਿ ਚੁੱਕਿਆ ਹੈ ਇਹ ਆਪਣਾ ਨਾਮ 1500 ਮੀਟਰ ਦੇ ਰਿਕਾਰਡ ਵਿੱਚ ਵੀ ਦਰਜ ਕਰਵਾ ਚੁੱਕਾ ਹੈ ਤੁਸੀਂ ਦੇਖ ਰਹੇ ਹੋ ਮੇਰਾ ਹੋਮ ਗਰਾਊਂਡ ਹੈ ਇੱਥੇ ਹਰ ਪ੍ਰੈਕਟਿਸ ਰੋਜ਼ ਪ੍ਰੈਕਟਿਸ ਹੁੰਦੀ ਹੈ ਜਿਹਦੇ ਵਿੱਚ ਮੇਰੇ ਨਾਲ ਇਹ ਸਾਰੇ ਖੜ੍ਹੇ ਬੱਚੇ ਵੀ ਸ਼ਾਮਿਲ ਹੁੰਦੇ ਆ ਜਿੰਨੇ ਕਿ ਜਿਸ ਤਰ੍ਹਾਂ ਮੈਨੂੰ ਸਕੂਲ ਟੀਚਰ ਨੇ ਇੱਕ ਤਾਨਾ ਮਾਰਿਆ ਕਿ ਚੰਗਾ ਪਲੇਅਰ ਨਹੀਂ ਬਣ ਸਕਿਆ ਬਟ ਮੈਂ ਚੰਗਾ ਪਲੇਅਰ ਬਣ ਕੇ ਵਿਖਾਇਆ ਨੈਸ਼ਨਲ ਤੱਕ ਪਹੁੰਚਿਆ ਨੈਸ਼ਨਲ ਤੱਕ ਇੰਟਰਨੈਸ਼ਨਲ ਵੀ ਕੋਸ਼ਿਸ਼ ਕਰ ਰਿਹਾ ਮੈਂ ਮੇਰੇ ਵੱਲੋਂ ਬਟ ਕਿ ਮੈਂ ਸੋਚਣਾ ਕਿ ਹੁਣ ਮੇਰੇ ਜਿਸੇ ਹੋਰ ਪਲੇਅਰ ਵੀ ਪਿੰਡ ਦੇ ਵਿੱਚ ਤਿਆਰ ਕੀਤੇ ਜਾਣ ਜਿਸ ਤਰ੍ਹਾਂ ਨੌਜਵਾਨ ਖੜ੍ਹੇ ਨੇ ਇਹ ਜੂਨੀਅਰ ਸਬ ਜੂਨੀਅਰ ਪਲੇਅਰ ਨੇ ਇਹਨਾਂ ਨੂੰ ਸਕੂਲ ਲੈਵਲ 'ਤੇ ਸਟੇਟ ਲੈਵਲ 'ਤੇ ਨੈਸ਼ਨਲ ਲੈਵਲ 'ਤੇ ਖੇਲੋ ਇੰਡੀਆ ਗੇਮਸ ਨੇ ਉਹਦੇ ਤੱਕ ਪਹੁੰਚਾਇਆ ਜਾ ਸਕੇ ਇਹਨਾਂ ਨੂੰ ਸਰ ਸਰਕਾਰ ਵੱਲੋਂ ਮੈਂ ਕਹਿੰਦਾ ਵੀ ਹੋਣਾ ਚਾਹੀਦਾ ਮੇਰੇ ਪਿੰਡ ਨੂੰ ਕੋਈ ਵਧੀਆ ਸਟੇਡੀਅਮ ਦਿੱਤਾ ਜਾਏ ਦੇਖ ਰਹੇ ਹੋ ਤੁਸੀਂ ਮਿੱਟੀ ਵਾਲਾ ਟਰੈਕ ਹੈ ਸਾਡੇ ਜਿਹੜਾ ਕਿ ਵੇਖੋਗੇ ਤੁਸੀਂ ਨੰਗੇ ਪੈਰ ਜਾਂ ਆਪਾਂ ਦੌੜ ਨਹੀਂ ਸਕਦੇ ਇੱਥੇ ਮੈਂ ਚਾਹੁੰਦਾ ਕਿ ਚੰਗੇ ਵਧੀਆ ਸਟੇਡੀਅਮ ਦਿੱਤੇ ਜਾਣ ਪਿੰਡਾਂ ਨੂੰ ਜੇ ਮੇਰਾ ਪਿੰਡ ਸਪੈਸ਼ਲੀ ਦਿੱਤਾ ਜਾਏ DC ਵੱਲੋਂ ਮੈਂ ਮੰਗ ਕਰਦਾ ਕਿ DC ਸਾਹਿਬ ਨੂੰ ਵੀ ਕਿ ਮੇਰੇ ਪਿੰਡ ਨੂੰ ਸਪੈਸ਼ਲੀ ਸਹੂਲਤਾਂ ਦਿੱਤੀਆਂ ਜਾਣ ਕਿਉਂਕਿ ਜਿੱਥੋਂ ਮੈਂ ਨੈਸ਼ਨਲ ਖੇਡ ਸਕਦਾ ਉਹਨਾਂ 'ਚ ਹੋਰ ਇੰਟਰਨੈਸ਼ਨਲ ਪਲੇਅਰ ਵੀ ਨਿਕਲ ਕੇ ਆ ਸਕਦੇ ਨੇ ਸਾਹਮਣੇ ਉਹ ਨਿਕਲਣਗੇ ਤਾਂ ਹੀ ਜੇ ਸਾਡੇ ਪਿੰਡ ਨੂੰ ਵਧੀਆ ਗ੍ਰਾਂਟਾਂ ਦੇ ਕੇ ਵਧੀਆ ਸਟੇਡੀਅਮ ਉਪਲਬਧ ਕਰਵਾਏ ਜਾਣ 5 ਵਾਰ ਨੈਸ਼ਨਲ ਚੈਂਪੀਅਨ ਰਹੇ ਸ਼੍ਰੀਪਾਲ ਦੀ ਮਾਤਾ ਬਿਮਲਾ ਦੇਵੀ ਦੱਸਦੇ ਹਨ ਕਿ ਬੜੇ ਮਾੜੇ ਸਮੇਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਅਜੀਤ ਵੈਬ ਟੀਵੀ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਮਾਤਾ ਭਾਵੁਕ ਹੋ ਗਏ ਤੇ ਉਹਨਾਂ ਨੇ ਹੋਰ ਆਪਣੀ ਬੇਟੇ ਦੇ ਬਾਰੇ ਦੇ ਵਿੱਚ ਤੇ ਉਸ ਦੀਆਂ ਉਪਲਬਧੀਆਂ ਦੇ ਬਾਰੇ ਵਿੱਚ ਕੀ ਕਿਹਾ ਆਓ ਸੁਣਦੇ ਹਾਂ ਉਹ ਮੈਡਮ ਕਹਿੰਦੀ ਅੱਧੇ ਖੇਡਣ ਬਾਹਰ ਕਲਦੀ ਸੀਗੀ ਅਸੀਂ ਆਖਿਆ ਵੀ ਨਹੀਂ ਅਸੀਂ ਕੱਲ੍ਹ ਸਕਦੇ ਪੈਸਾ ਕੋਈ ਨਹੀਂ ਸਾਡੇ ਕੋਲ ਵੀ ਕਿੱਥੋਂ ਅਸੀਂ 2000 ਰੁਪਈਏ ਲਈਏ ਕਹਿੰਦੀ ਅਸੀਂ ਪੈਸੇ ਦੀ ਲੱਤ ਕਰ ਦਿਆਂਗੇ ਵੀ ਸਾਰਾ ਲਾ ਦਿਆਂਗੇ ਵੀ ਤੁਸੀਂ ਮਾੜਾ ਮੋਟਾ ਵੀ ਤੁਸੀਂ ਆਪ ਕਰੋ ਕਿ ਅਸੀਂ ਦੇਵਾਂਗੇ ਉਹਨਾਂ ਨੇ ਕੀ ਦੇਣਾ ਸੀ ਸਰ ਅਸੀਂ ਪੈਸੇ ਤਾਂ ਘਰੋਂ ਹੀ ਦੇਣੇ ਪੈਂਦੇ ਫਿਰ ਉਹ ਇਹਨੂੰ ਖੇਡਣ ਇਕੱਲਿਆ ਕਿ ਪਤਾ ਨਹੀਂ ਕਿਹੜੇ ਪਿੰਡ ਇਕੱਲਿਆ ਅਤੇ ਖੇਡ ਕੇ ਆਇਆ ਫਿਰ ਸਕੂਲਾਂ 'ਚ ਹੋਰ ਨੇੜੇ ਨੇੜੇ ਖੇਡ ਕੇ ਸਾਰੇ ਖੇਡਣ ਲੱਗ ਗਿਆ ਅਤੇ ਫਿਰ ਬਾਹਰ ਜਾਣਾ ਵੀ ਕੱਲ੍ਹ ਦਿੰਦਾ ਵੀ ਕਦੇ 5000 ਰੁਪਈਏ ਲੋੜ ਪੈਂਦੀ ਹੈ ਕਦੇ 8 ਦੀ ਪੈ ਜਾਂਦੀ ਹੈ ਕਦੇ 10 ਦੀ ਪੈ ਜਾਂਦੀ ਹੈ ਤਾਂ ਅਸੀਂ ਕਿੱਥੋਂ ਚੱਕੀਏ ਵਿਆਜ ਨੂੰ ਚੱਕ ਚੱਕ ਕੇ ਇਹਨੂੰ ਪੈਸਾ ਦਿੱਤਾ
ਕਿੰਨਾ ਕੁ ਮੁਸ਼ਕਲ ਹੋ ਜਾਂਦਾ ਜਦੋਂ ਇਹਨੂੰ ਖੇਡਣਾ ਹੋਵੇ ਤੇ ਤੁਹਾਨੂੰ ਇਹਨੂੰ ਪੈਸੇ ਦੀ ਲੋੜ ਹੋਵੇ ਤੇ ਤੁਹਾਡੇ ਕੋਲ ਹੋਵੇ ਨਾ ਹੋਵੇ ਨਾ ਤਾਂ ਫਿਰ ਦੋ ਤਿੰਨ ਦਿਨ ਇਹ ਪਹਿਲਾਂ ਆਖ ਦਿੰਦਾ ਸਾਨੂੰ ਦੋ ਮਹੀਨੇ ਕਹਿੰਦੇ ਮੈਨੂੰ ਇੰਨੇ ਇਸ ਟਾਈਮ ਮੈਨੂੰ ਪੈਸੇ ਚਾਹੀਦੇ ਤਾਂ ਅਸੀਂ ਪਹਿਲਾਂ 10 ਦਿਨ ਮਹੀਨਾ ਪਹਿਲਾਂ ਫਿਰਦੇ ਹਾਂ ਕਿਸੇ ਕੋਲੋਂ ਕਦੇ ਕਿਸੇ ਕੋਲੋਂ ਕਦੇ ਕਿਸੇ ਕੋਲੋਂ ਤਾਂ ਉਹਦਾ ਵਿਆਜ ਭਰ ਕੇ ਤਾਂ ਫਿਰ ਇਹਨਾਂ ਲਿਆ ਕੇ ਦੇਣੇ ਪੈਣੇ ਬਸ ਇਵੇਂ ਹੀ ਬਸ ਮਾਸਟਰਾਂ ਮੈਡਮਾਂ ਨੇ ਮਾੜਾ ਮੋਟਾ ਕਹਿੰਦਾ ਵੀ ਤੁਸੀਂ ਮਾੜਾ ਮੋਟਾ ਇਹਨੂੰ ਖਿਡਾਇਆ ਕਰੋ ਖੇਡਣ ਜਾਂਦਾ ਤਾਂ ਤੁਸੀਂ ਰੋਕਿਆ ਨਾ ਕਰੋ ਫਿਰ ਅਸੀਂ ਕਿਹਾ ਵੀ ਮੈਂ ਇਹਦੇ ਕੋਲੋਂ ਕੰਮ ਤਾਂ ਹੁੰਦਾ ਨਹੀਂ ਕਰੇ ਅਤੇ ਵੀ ਚਲੋ ਸਾਡਾ ਕੀ ਲੈਂਦਾ ਖੇਡ ਲਊਗਾ ਤਾਂ ਖੇਡ ਲਊਗਾ ਚਲੋ ਵੀ ਮਾੜਾ ਮੋਟਾ ਆਪਦਾ ਖੇਡ ਹੀ ਰੱਖੂਗਾ ਵੀ ਸਾਨੂੰ ਤਾਂ ਕੀ ਜੇ ਕੰਮ ਹੀ ਨਾ ਕਰੇ ਹੋਵੇ ਜਵਾਕ ਤੋਂ ਬਾਹਰ ਤਾਂ ਚਲੋ ਆਪਦਾ ਖੁਸ਼ ਤਾਂ ਰਹਿੰਦਾ ਇਹ ਤਾਂ ਹੈ ਵੀ ਜਵਾਕਾਂ ਨਾਲ ਖੁਸ਼ ਤਾਂ ਫਿਰਦਾ ਕਰੇ ਤਾਂ ਜ਼ਿਆਦਾ ਹੀ ਦਿਲ 'ਤੇ ਲਾਉਂਦਾ ਵੀ ਮੇਰੇ ਆਹ ਕੀ ਬਣਿਆ ਕੀ ਮੇਰੇ ਨਾਲ ਵੀ ਮੈਂ ਕਰੂੰਗਾ ਕੀ ਇਹਨਾਂ ਤਾਂ ਰੋਣਾ ਰੋਜ਼ ਹੀ ਰੋਂਦਾ ਰੋਜ਼ ਹੀ ਰੋਂਦਾ ਤਾਂ ਫਿਰ ਮੁਸ਼ਕਲਾਂ ਤਾਂ ਆਉਂਦੀ ਹੈ ਮਾਂ ਪਿਓ ਨੂੰ ਤਾਂ ਘਰੇ ਰੋਂਦਾ ਬੱਚਾ ਵੇਖੇ ਤਾਂ ਕਿੰਨਾ ਢਿੱਡ ਤਾਂ ਮੱਸਦਾ ਹੀ ਹੈ ਸਰ ਪਿੰਡ ਦੇ ਲੋਕ ਵੀ ਮੰਨਦੇ ਹਨ ਕਿ ਸ਼੍ਰੀਪਾਲ ਨੇ ਮਿਹਨਤ ਕੀਤੀ ਜਿਸ ਦੇ ਚੱਲਦਿਆਂ ਉਹ ਨੈਸ਼ਨਲ ਚੈਂਪੀਅਨ ਬਣਿਆ ਜੇ ਬਸ ਖੇਡਾਂ ਦੇ ਖਿਡਾਈ 'ਚ ਪੂਰਾ ਸਹੀ ਹੈਗਾ ਏ ਅਤੇ ਬਾਹਰ ਖੱਡਿਆ ਜਾਵੇ ਇਹਨੂੰ ਅਤੇ ਹੁਣ ਇਹਨੂੰ ਨੌਕਰੀ ਨਹੀਂ ਮਿਲ ਰਹੀ ਇਹਦੇ ਵਿੱਚ ਇਹਦੀ ਨੌਕਰੀ ਬਾਰੇ ਬਹੁਤ ਤਕਲੀਫ ਕਰਦੇ ਹਾਂ ਅਸੀਂ ਅਤੇ ਮੁੰਡਾ ਬੜਾ ਸਹੀ ਹੈਗਾ ਜੀ ਇਹ ਅਤੇ ਇਹਨੂੰ ਵੀ ਨੌਕਰੀ ਦਾ ਚਾਂਸ ਮਿਲਿਆ ਜਾਵੇ ਪਰ ਸਰਕਾਰ ਦੀ ਮਦਦ ਬਹੁਤ ਜ਼ਿਆਦਾ ਹੋਣੀ ਚਾਹੀਦੀ ਜੀ ਇਹਨੂੰ ਅਤੇ ਬਾਕੀ ਐਵੇਂ ਵੀ ਹਰੇਕ ਕੰਮ ਟੂਰਨਾਮੈਂਟ ਦੇ ਵਿੱਚ ਫਾਈਨਲ ਮਤਲਬ ਗੋਲਡ ਮੈਡਲ ਜਿੱਤ ਕੇ ਆ ਰਿਹਾ ਜੀ ਪਿੰਡ ਵਾਸਤੇ ਬਹੁਤ ਜ਼ਿਆਦਾ ਮਾਣ ਹੈਗੀ ਜੀ ਬਹੁਤ ਜ਼ਿਆਦਾ ਮਾਣ ਹੈਗੀ ਹੈ ਪਿੰਡ ਦੇ ਵਿੱਚ ਅਤੇ ਵੀ ਹੁਣ ਮੁੰਡਾ ਜੇ ਨੌਕਰੀ ਲੱਗ ਜਾਏ ਤਾਂ ਸਾਰੇ ਪਿੰਡ ਨੂੰ ਬਹੁਤ ਖੁਸ਼ੀ ਵਾਲੀ ਗੱਲ ਹੈਗੀ ਹੈ ਅਤੇ ਬਾਹਰ ਚਲਾ ਬਾਹਰ ਜੇ ਬਾਹਰ ਟੀਮਾਂ 'ਚ ਖੇਡਣ ਜਾਵੇ ਤਾਂ ਵੀ ਬਹੁਤ ਖੁਸ਼ੀ ਵਾਲੀ ਗੱਲ ਹੈਗੀ ਹੈ ਮਤਲਬ ਬਾਹਰ ਜਾ ਕੇ ਦੇਸ਼ ਸਰਦਾਰ ਨਾਮ ਰੋਸ਼ਨ ਹੋ ਜੂਗਾ ਅਤੇ ਜੇ ਬਾਹਰ ਜਾਵੇ ਤਾਂ ਵੀ ਗੌਰਮੈਂਟ ਦੀ ਮਦਦ ਚਾਹੀਦੀ ਹੈਗੀ ਇਹਨਾਂ ਦੇ ਕਰਦੇ ਹਾਲਾਤ ਥੋੜ੍ਹੇ ਜਿਹੇ ਡਾਊਨ ਜਿਹੇ ਨੇ ਅਤੇ ਬਾਕੀ ਮੁੰਡੇ ਨੇ ਜਿੰਨੀ ਮਿਹਨਤ ਕੀਤੀ ਹੈ ਉਹਨੇ ਬਹੁਤ ਸਹੀ ਕੀਤੀ ਹੈਗੀ ਹੈ ਅਤੇ ਵੀ ਕਰਦਾ ਵੀ ਆਇਆ ਸ਼੍ਰੀਪਾਲ ਦੇ ਇਸ ਬੁਲੰਦ ਹੌਸਲੇ ਨੂੰ ਅਦਾਰਾ ਅਜੀਤ ਸਲਾਮ ਕਰਦਾ ਹੈ ਤੇ ਉਹ ਨੌਜਵਾਨਾਂ ਨੂੰ ਅਪੀਲ ਕਰਦਾ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਸ਼੍ਰੀਪਾਲ ਦੀ ਤਰ੍ਹਾਂ ਚੰਗੇ ਮੁਕਾਮ ਹਾਸਲ ਕਰਨ ਜਿਸ ਦੇ ਨਾਲ ਉਹ ਸੂਬੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ ਅਜੀਤ ਵੈਬ ਟੀਵੀ ਦੇ ਲਈ ਫਾਜ਼ਿਲਕਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਖਾਸ ਰਿਪੋਰਟ ਵਧੇਰੇ ਖਬਰਾਂ ਅਤੇ ਹੋਰ ਅਪਡੇਟਸ ਲਈ ਤੁਸੀਂ ਬਣੇ ਰਹੋ ਅਜੀਤ ਵੈਬ ਟੀਵੀ ਦੇ ਨਾਲ